आज कल एक मीटिंग हुई थी अकाली दल ने कहा कि हम 8 जो लीडर्स हैं जो बाकी हैं उनको निकाल रहे हैं उस पे क्या देखो श्रोमणी अकाली दल तो सारा इत्थे बैठा हुआ है वो तो कल्ले ही बैठे है आज क्या मीटिंग बनाने वाले हैं और जो निकाला है उस पे क्या प्रतिक्रिया श्रोमणी अकाली दल मजबूत करना ओदे वास्ते असीं लड़ांगे मरांगे ਘਰ ਘਰ ਜਾਵਾਂਗੇ ਪ੍ਰੋਗਰਾਮ ਕਰਾਂਗੇ ਲੋਕਾਂ ਨੂੰ ਸੁਚੇਤ ਕਰਾਂਗੇ ਹੋਈਆਂ ਗਲਤੀਆਂ ਦੀ ਅਸੀਂ ਲੋਕਾਂ ਕੋਲ ਮਾਫੀ ਮੰਗਾਂਗੇ ਸਾਨੂੰ ਨਾ ਕਿਸੇ ਨੇ ਬੁਲਾਇਆ ਨਾ ਕਿਸੇ ਨੇ ਕੋਈ ਨੋਟਿਸ ਦਿੱਤਾ ਨਾ ਕਿਸੇ ਨੇ ਕੋਈ ਟੈਲੀਫੋਨ ਕੀਤਾ ਦੂਜੀ ਗੱਲ ਉਹਨਾਂ ਦਾ ਕੰਮ ਹੈ ਝੂਠ ਬੋਲਣਾ ਝੂਠ ਬੋਲੀ ਜਾਣ ਬਾਕੀ ਮੈਂ ਕਿਸੇ ਅਸੀਂ ਕਿਸੇ ਦਾ ਸਰਟੀਫਿਕੇਟ ਨਹੀਂ ਲੈਣਾ ਤੇ ਫਿਰ ਕਾਹਦੀ ਚਿੰਤਾ ਫਿਰ ਕੱਢ ਦੇ ਕਰ ਤੂੰ ਨਾ ਦੇਣ ਬੈਠਾ ਰਹਿਣ ਅਸੀਂ ਅਸੀਂ ਤਾਂ ਬੈਠੇ ਹਾਂ ਆਪੇ ਲੋਕਾਂ ਨੇ ਤਾਂ ਕੱਢ ਹੀ ਦਿੱਤਾ ਅੱਗੇ ਲੋਕਾਂ ਨੇ ਕੱਢਿਆ ਕਿ ਨਹੀਂ ਤੇ ਫਿਰ ਉਹ ਬੈਠੇ ਰਹਿਣ 28 ਸੈਕਟਰ ਦੇ ਵਿੱਚ ਉਹਦੇ ਜੇ ਅਸੀਂ ਜਾਂਦੇ ਹਾਂ ਨਾਲੇ ਕਹਿੰਦੇ ਆ ਕੇ ਸਾਡੇ ਨਾਲ ਗੱਲ ਕਰੋ ਨਾਲੇ ਜੇ ਅਸੀਂ ਕਹਿੰਦੇ ਹਾਂ ਤਾਂ ਜਾ ਕੇ ਤਾਂ ਪੁਲਿਸ ਲਾ ਦਿੰਦੇ ਆ ਵੀ ਇੱਥੇ ਵੜਨ ਕਿੱਥੇ ਜਾਈਏ ਚਿੰਤਾ ਨਾ ਕਰੋ ਅਕਾਲੀ ਦਲ ਜਿਉਂਦਾ ਪੰਥ ਜਿਉਂਦਾ ਦੋ MP ਜਿਤਾਏ ਨਾ ਲੋਕਾਂ ਨੇ ਉਹ ਪੰਥ ਨੇ ਜਿਤਾਏ ਹੈ ਲੋਕੀ ਬਾਦਲ ਨੂੰ ਹਰਾਉਂਦੇ ਆ ਪੰਥ ਨੂੰ ਨਹੀਂ ਹਰਾਉਂਦੇ ਦੇਖੋ ਸ਼੍ਰੋਮਣੀ ਅਕਾਲੀ ਦਲ ਤਾਂ ਸਾਰਾ ਇੱਥੇ ਬੈਠਾ ਹੋਇਆ ਉਹ ਤੇ ਇਕੱਲੇ ਹੀ ਬੈਠੇ ਹੈ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰਨਾ ਉਹਦੇ ਵਾਸਤੇ ਅਸੀਂ ਲੜਾਂਗੇ ਮਰਾਂਗੇ ਘਰ ਘਰ ਜਾਵਾਂਗੇ ਪ੍ਰੋਗਰਾਮ ਕਰਾਂਗੇ ਲੋਕਾਂ ਨੂੰ ਸੁਚੇਤ ਕਰਾਂਗੇ ਹੋਈਆਂ ਗਲਤੀਆਂ ਦੀ ਅਸੀਂ ਲੋਕਾਂ ਕੋਲ ਮਾਫੀ ਮੰਗਾਂਗੇ ਸਾਨੂੰ ਨਾ ਕਿਸੇ ਨੇ ਬੁਲਾਇਆ ਨਾ ਕਿਸੇ ਨੇ ਕੋਈ ਨੋਟਿਸ ਦਿੱਤਾ ਨਾ ਕਿਸੇ ਨੇ ਕੋਈ ਟੈਲੀਫੋਨ ਕੀਤਾ ਦੂਜੀ ਗੱਲ ਉਹਨਾਂ ਦਾ ਕੰਮ ਹੈ ਝੂਠ ਬੋਲਣਾ ਝੂਠ ਬੋਲੀ ਜਾਣ ਬਾਕੀ ਮੈਂ ਕਿਸੇ ਅਸੀਂ ਕਿਸੇ ਦਾ ਸਰਟੀਫਿਕੇਟ ਨਹੀਂ ਲੈਣਾ ਤੇ ਫਿਰ ਕਾਹਦੀ ਚਿੰਤਾ ਫਿਰ ਕੱਢ ਦੇ ਕਰ ਤੂੰ ਨਾ ਦੇਣ ਬੈਠਾ ਰਹਿਣ ਅਸੀਂ ਅਸੀਂ ਤਾਂ ਬੈਠੇ ਹਾਂ ਆਪੇ ਲੋਕਾਂ ਨੇ ਤਾਂ ਕੱਢ ਹੀ ਦਿੱਤਾ ਅੱਗੇ ਲੋਕਾਂ ਨੇ ਕੱਢਿਆ ਕਿ ਨਹੀਂ ਤੇ ਫਿਰ ਉਹ ਬੈਠੇ ਰਹਿਣ 28 ਸੈਕਟਰ ਦੇ ਵਿੱਚ ਉਹਦੇ ਜੇ ਅਸੀਂ ਜਾਂਦੇ ਹਾਂ ਨਾਲੇ ਕਹਿੰਦੇ ਆ ਕੇ ਸਾਡੇ ਨਾਲ ਗੱਲ ਕਰੋ ਨਾਲੇ ਜੇ ਅਸੀਂ ਕਹਿੰਦੇ ਹਾਂ ਤਾਂ ਜਾ ਕੇ ਤਾਂ ਪੁਲਿਸ ਲਾ ਦਿੰਦੇ ਆ ਵੀ ਇੱਥੇ ਵੜਨ ਕਿੱਥੇ ਜਾਈਏ ਚਿੰਤਾ ਨਾ ਕਰੋ ਅਕਾਲੀ ਦਲ ਜਿਉਂਦਾ ਪੰਥ ਜਿਉਂਦਾ ਦੋ MP ਜਿਤਾਏ ਨਾ ਲੋਕਾਂ ਨੇ ਉਹ ਪੰਥ ਨੇ ਜਿਤਾਏ ਹੈ ਲੋਕੀ ਬਾਦਲ ਨੂੰ ਹਰਾਉਂਦੇ ਆ ਪੰਥ ਨੂੰ ਨਹੀਂ ਹਰਾਉਂਦੇ ਦੇਖੋ ਸ਼੍ਰੋਮਣੀ ਅਕਾਲੀ ਦਲ ਤਾਂ ਸਾਰਾ ਇੱਥੇ ਬੈਠਾ ਹੋਇਆ ਉਹ ਤੇ ਇਕੱਲੇ ਹੀ ਬੈਠੇ ਹੈ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰਨਾ ਉਹਦੇ ਵਾਸਤੇ ਅਸੀਂ ਲੜਾਂਗੇ ਮਰਾਂਗੇ ਘਰ ਘਰ ਜਾਵਾਂਗੇ ਪ੍ਰੋਗਰਾਮ ਕਰਾਂਗੇ ਲੋਕਾਂ ਨੂੰ ਸੁਚੇਤ ਕਰਾਂਗੇ ਹੋਈਆਂ ਗਲਤੀਆਂ ਦੀ ਅਸੀਂ ਲੋਕਾਂ ਕੋਲ ਮਾਫੀ ਮੰਗਾਂਗੇ ਸਾਨੂੰ ਨਾ ਕਿਸੇ ਨੇ ਬੁਲਾਇਆ ਨਾ ਕਿਸੇ ਨੇ ਕੋਈ ਨੋਟਿਸ ਦਿੱਤਾ ਨਾ ਕਿਸੇ ਨੇ ਕੋਈ ਟੈਲੀਫੋਨ ਕੀਤਾ ਦੂਜੀ ਗੱਲ ਉਹਨਾਂ ਦਾ ਕੰਮ ਹੈ ਝੂਠ ਬੋਲਣਾ ਝੂਠ ਬੋਲੀ ਜਾਣ ਬਾਕੀ ਮੈਂ ਕਿਸੇ ਅਸੀਂ ਕਿਸੇ ਦਾ ਸਰਟੀਫਿਕੇਟ ਨਹੀਂ ਲੈਣਾ ਤੇ ਫਿਰ ਕਾਹਦੀ ਚਿੰਤਾ ਫਿਰ ਕੱਢ ਦੇ ਕਰ ਤੂੰ ਨਾ ਦੇਣ ਬੈਠਾ ਰਹਿਣ ਅਸੀਂ ਅਸੀਂ ਤਾਂ ਬੈਠੇ ਹਾਂ ਆਪੇ ਲੋਕਾਂ ਨੇ ਤਾਂ ਕੱਢ ਹੀ ਦਿੱਤਾ ਅੱਗੇ ਲੋਕਾਂ ਨੇ ਕੱਢਿਆ ਕਿ ਨਹੀਂ ਤੇ ਫਿਰ ਉਹ ਬੈਠੇ ਰਹਿਣ 28 ਸੈਕਟਰ ਦੇ ਵਿੱਚ ਉਹਦੇ ਜੇ ਅਸੀਂ ਜਾਂਦੇ ਹਾਂ ਨਾਲੇ ਕਹਿੰਦੇ ਆ ਕੇ ਸਾਡੇ ਨਾਲ ਗੱਲ ਕਰੋ ਨਾਲੇ ਜੇ ਅਸੀਂ ਕਹਿੰਦੇ ਹਾਂ ਤਾਂ ਜਾ ਕੇ ਤਾਂ ਪੁਲਿਸ ਲਾ ਦਿੰਦੇ ਆ ਵੀ ਇੱਥੇ ਵੜਨ ਕਿੱਥੇ ਜਾਈਏ
ਚਿੰਤਾ ਨਾ ਕਰੋ, ਅਕਾਲੀ ਦਲ ਜਿਉਂਦਾ, ਪੰਥ ਜਿਉਂਦਾ। ਦੋ MP ਜਿਤਾਏ ਨਾ ਲੋਕਾਂ ਨੇ, ਉਹ ਪੰਥ ਨੇ ਜਿਤਾਏ ਹੈ। ਲੋਕੀ ਬਾਦਲ ਨੂੰ ਹਰਾਉਂਦੇ ਆ, ਪੰਥ ਨੂੰ ਨਹੀਂ ਹਰਾਉਂਦੇ।